ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੁੰਡੀ ਇੱਕ ਚੂਹੇ ਦਾ ਹਾਲ ਨੀ ਕੋਈ ਹੈਗਾ ਜੀ, ਕੋਈ ਚੂਹੇ ਦਾ ਹਾਲ ਦੱਸੋ ਜੀ ਕੋਈ ਹੈਗਾ। ਚੂਹੇ ਨਾਲ ਬੈਠ ਕੇ ਗੱਲ ਕਰ ਲਈ ਘੜੀ ਘੜੀ ਤੇ, ਬੈਠ ਕੇ ਨਵੇੜ ਲੈਂਦਾ ਚੂਹੇ ਨਾਲ। ਪੈਸੇ ਦੱਸ, ਤੂੰ ਚੀਜ਼ ਦੱਸ ਕਿਆ ਖਾਣੀ ਉਹੀ ਲਿਆ ਦਿੰਦੇ ਆ। ਸਾਡਾ ਸਾਡਾ ਖਿਹੜਾ ਛੱਡ ਦੇ, ਡੋਲ ਪਰ ਬੈਠ ਕੇ ਖਾ ਲਾ। ਪੜ ਮੀਏ ਬਹੁਤ ਆ, ਉਹਦੇ ਦਾ ਪਿਆ ਨੀ, ਮੈਂ ਕੱਪੜੇ ਖੋਲ ਕੇ ਆਦਾ, ਮੈਂ ਪਿੱਤੇ ਹਟ ਜੂਗੀ। ਬੰਦਾ ਕਹਿੰਦੇ ਉੱਲੀ ਚੋਰੇ ਲੰਘ ਗਿਆ, ਪਛਾਣੋ ਬੰਦਾ ਕੌਣ ਹੈ ਜੀ ਇਹ। ਅਸੜ ਦੇਖਦਾ ਵੀ ਨੀ ਬੱਚੇ ਮੁੜ ਕੇ। ਲਓ ਜੀ ਇਹ ਜੋ ਸ਼ਖਸ ਸੀਗੇ, ਇਹ ਸੀਗਾ ਮਾਸੜ ਆਪਣਾ। ਤੇ ਆ ਗਿਆ ਜੀ ਖਾਲ ਸਾਫ ਕਰਨ, ਖੇਤਾਂ ਵੱਲ ਤਾਂ ਜਾਇਆ ਜੀ, ਗੇੜਾ ਗੂੜਾ ਮਾਰਿਆ ਬਾਪੂ ਨਾਲ ਜਾ ਕੇ। ਤੇ ਬਾਪੂ ਕਹਿੰਦਾ ਹੁਣ ਭਾਈ ਖਾਲ ਸਾਫ ਕਰਕੇ ਆ, ਕਹਿੰਦਾ ਵੀ ਮੀਂਹ ਖਬਰੇ ਪੈਣਾ ਖਬਰੇ ਨਹੀਂ ਪੈਣਾ, ਵੀ ਗੰਨਾ ਪਾਣੀ ਮੰਗਦਾ ਏ। ਮੈਂ ਚੱਲ ਮੈਂ ਕਰੇ ਆਉਂਦਾ ਜਾ ਕੇ, ਕੰਮ ਤਾਂ ਜੀ 20 ਮਿੰਟ ਲੱਗਣੇ ਆ ਇਹਨੂੰ ਖਾਲ ਸਾਫ ਕਰਨੇ ਨੂੰ, ਕਿਉਂਕਿ ਸਪਰੇਅ ਕਰੀ ਹੋਈ ਆ ਪਹਿਲਾਂ ਨਹੀਂ ਮੈਂ, ਵੀ ਕੱਖ ਜਲ ਲਿਆ, ਜਾਣ ਜੂਣ ਨਹੀਂ ਹੈਗੀ ਕੱਖ, ਮੈਂ ਇੰਨੀ ਖਾਸ ਵੀ ਸਫਾਈ ਉਹ ਹੋਣੀ ਹੈ ਜੀ ਬਸ। ਅਤੇ ਚਲੋ ਲੱਗੇ ਹੋਏ ਆ ਜੀ, ਕੰਮ ਕਰ ਰਹੇ ਆ, ਚੱਲ ਰਹੇ ਆ ਪ੍ਰੋਸੈਸ। ਗੱਲਾਂ ਤੇਰੇ ਦੇਖ ਲੈ ਵੀ ਲੱਗੇ ਹੋਏ ਕੰਮ ਕਰਨਾ ਹੈ। ਮੈਂ ਦੇਖ ਲਿਆ, ਮੈਂ ਪਹਿਲਾਂ ਖੜਿਆ ਨੀ ਇੱਥੇ, ਆ ਮੈਨੂੰ ਬਹੁਤ ਲੱਗੀ ਵੀ ਗਰਮੀ ਗਰਮੀ ਹੋਇਆ ਪਿਆ ਇਹਨੂੰ, ਐ ਰੋਗਿਆ ਟਾਈਮ ਲੱਗ ਜਾਣਾ ਗੱਲਾਂ ਬਾਤਾਂ ਚ। ਮੋਟਰ ਸਟੈਂਡ ਚੱਕ ਲਾ। ਸਤਿ ਸ਼੍ਰੀ ਅਕਾਲ ਜੀ, ਆਹ ਲੱਗਿਆ ਬਾਈ ਮੁੰਡਾ ਖਾਲ ਸਵਾਰਨਾ ਹੈ। ਪਾਣੀ ਲਾ ਦੀਏ ਯਾਰ, ਪਾਣੀ ਲਾਊਂਗਾ ਹੜਦਾ ਨੀ, ਮੀਂਹ ਨੀ ਪਾਉਂਦਾ ਫਿਰ ਤੂੰ। ਮੀਂਹ ਰੋਜ਼ ਤਾਂ ਬੱਦਲ ਆਉਂਦਾ ਪੈਂਦਾ। ਨਹੀਂ ਯਾਰ ਮੀਂਹ ਤਾਂ ਪਾਉਣਾ ਚਾਹੀਦਾ, ਹੁਣ ਚਾਹੀਦਾ ਜੀ ਰੀ ਨੂੰ ਇੱਕ ਮੀਂਹ ਤਾਂ ਪੈਣਾ। ਬਾਬਰ ਹਾਲਾ ਪੱਤਾ ਲਪੇਟ ਸੁੰਡੀ, ਪੱਤਾ ਲਪੇਟ ਪੈ ਗਈ ਨਾ। ਗੋਬ ਦੀ ਸੁੰਡੀ, ਇੱਕ ਚੂਹੇ ਦਾ ਹੱਲ ਨੀ ਕੋਈ ਹੈਗਾ ਜੀ, ਕੋਈ ਚੂਹੇ ਦਾ ਹੱਲ ਦੱਸੋ ਜੀ ਕੋਈ ਹੈਗਾ। ਬਾਜੂਰ ਲਾ ਲਿਆ, ਚੂਹੇ ਦਾ ਕੋਈ ਹੱਲ ਨੀ ਹੈਗਾ ਜੀ, ਕਿਆ ਕਰੀਏ। ਰੋਜ਼ ਪਾਣੀ ਪਾਈ ਦਾ ਜੀ, ਸਮਾਂ ਤੇ ਸਕਾਉਣੀ ਤੇ ਇਸ ਟਾਈਮ ਚੂਹੇ ਕਰਕੇ ਪਾਣੀ ਪਾਉਂਦੇ, ਪਾਣੀ ਚ ਵੀ ਫੇਰ ਵੱਢ ਜਾਂਦਾ, ਇੰਨਾ ਬੁਰਾ ਹਾਲ ਹੈ ਜੀ। ਮੇਰੇ ਘਟ ਗਿਆ ਇੱਧਰ ਬਹੁਤ, ਚੂਹਾ ਸਾਰੇ ਪਾਸੇ ਆਹੀ ਹਾਲ ਹੈ। ਮੇਰੇ ਤਾਂ ਘਟ ਗਿਆ, ਵਿੱਚ ਵੜ ਕੇ ਦੇਖ ਕੇ ਆਈ ਹੋਊਗਾ ਨਾ, ਘੁੰਮਿਆ ਮੈਂ ਡੌਲਾਂ ਤੇ ਲੱਤਾਂ ਚ ਵੱਜਦਾ ਫਿਰਦਾ ਦਿਨ ਚ, ਇੰਨਾ ਚੂਹਾ ਪਤਾ ਨੀ ਉੱਚੀ ਜ਼ਮੀਨ ਆ, ਉੱਚੀ ਕਰਕੇ ਹੋ ਸਕਦਾ ਚੂਹਾ, ਹਾਏ ਬਹੁਤ ਹੈ। ਕਲੋਰੋ ਵੀ ਪਾ ਲਈ, ਪੁੜੀਆਂ ਵੀ ਰੱਖ ਲੀਆਂ, ਸਾਰੇ ਪ੍ਰੋਜੈਕਟ ਕਰ ਲਏ, ਚੂਹਾ ਫੇਰ ਨੀ ਰਾਹ ਦਿੰਦਾ। ਚੂਹਾ ਬਹੁਤ, ਜਨਰੇਟਰ ਚਲਾਉਂਗਾ ਅੱਗੇ ਵਾਲਾ, ਫੇਰ ਭੂਸਰ ਜਾਣਾ ਇਹਨੇ, ਹੁਣ ਸੰਗਲ ਪਾ ਦੂੰਗਾ, ਹੁਣ ਸੰਗਲ ਪਾਉਣਾ ਪੈਣਾ ਫਿਰ ਇਹਨੂੰ, ਬੰਨੇ ਤੇ ਨੀ ਖੜਨਾ। ਕਰ ਦਾਂਗੇ ਥੋੜਾ ਜਿਹਾ ਬੂਟਿਆਂ ਕਰਕੇ ਆ ਮੂਹਰੇ।
ਬੂਟਿਆਂ ਕਰਕੇ ਮਾੜਾ ਪਿੱਛੇ ਕਰਨਾ ਸੋਹਣਾ ਮਿਹਨਤ ਵੀ ਬਹੁਤ ਕਰੀ ਆ ਛੱਡਿਆ ਦੋ ਕਿੱਲੇ ਨਾ ਬਸ ਜ਼ਿਆਦਾ ਨੀ ਮਿਹਨਤ ਖਰਚਾ ਬਹੁਤ ਹੋ ਗਿਆ ਖੜਾ ਹੀ ਲੱਗਦਾ ਕੱਲੇ ਕੱਲੇ ਮਿਹਨਤ ਚ ਪੈਸੇ ਦੱਬੇ ਹੋਏ ਆ ਇੰਨਾ ਖਰਚਾ ਆ ਗਿਆ ਤਾਂ ਕਿਤੇ ਗੰਨਾ ਖੜਾ ਹੁਣ ਖੜਾ ਰਹਿ ਜਾਵੇ ਬਸ ਭੱਜ ਨਾ ਲਵੇ ਕਿਸੇ ਪਾਸੇ ਨੂੰ ਫਿਰ ਤਾਂ ਕੁਛ ਸਹਾਰਾ ਹੋਊਗਾ ਜੇ ਗਿਰ ਗਿਆ ਫਿਰ ਨੁਕਸਾਨ ਹੈ ਚੂਹਾ ਫੇਰ ਮੁੜਕੜ ਕੇ ਚੂਹੇ ਵੀ ਗੱਲ ਫੇਰ ਆ ਜਾਂਦੀ ਹੈ ਜੀ ਚੂਹੇ ਨਾਲ ਬੈਠ ਕੇ ਗੱਲ ਕਰ ਲਈ ਘੜੀ ਘੜੀ ਤੇ ਬੈਠ ਕੇ ਨਵੇੜ ਲੈਂਦਾ ਚੂਹੇ ਨਾਲ ਪੈਸੇ ਦੱਸ ਤੂੰ ਚੀਜ਼ ਦੱਸ ਕਿਆ ਖਾਣੀ ਉਹੀ ਲਿਆ ਦਿੰਦੇ ਆ ਸਾਡਾ ਵੀ ਸਾਡਾ ਖਿਹੜਾ ਛੱਡ ਦੇ ਡੋਲ ਪਰ ਬੈਠ ਕੇ ਖਾ ਲਾ ਕਿਹੜੀ ਚੀਜ਼ ਖਾਣੀ ਉਹੀ ਲਿਆ ਦੇਣੀ ਕੁਛ ਵੀ ਨੀ ਛੱਡਿਆ ਬਹੁਤ ਜ਼ਿਆਦਾ ਚੂਹਾ ਜੀ ਮੈਂ 600 ਰੁਪਏ ਕਿਲੋ ਵਾਲਾ ਬਾਜਰਾ ਬੀਜਿਆ ਤਾ ਪਰ ਟੋਕਾ ਹੀ ਟੁੱਕਿਆ ਪਿਆ ਇਕੱਠਾ ਕਰਕੇ ਪਾਉਂਦੇ ਹੀ ਸੁੱਕੇ ਨੂੰ ਛੱਡਿਆ ਹੀ ਨੀ ਸਾਰੇ ਖਾ ਗਿਆ ਬਾਜਰੇ ਨੂੰ ਜ਼ਿਆਦਾ ਖਾਂਦਾ ਮਿੱਠੇ ਕਰਕੇ ਬਾਜਰਾ ਮਿੱਠਾ ਹੁੰਦਾ ਬਹੁਤ ਚੂਹਾ ਜੀ ਕਿਆ ਕਰੀਏ ਆਪਣੇ ਯਾਰ ਇੱਧਰ ਜ਼ਿਆਦਾ ਨੁਕਸਾਨ ਆ ਸੂਰਾਂ ਸਾਰਾ ਬੈਣਾ ਬੂਣਾ ਦਾ ਚੂਹਿਆਂ ਦਾ ਚੱਲ ਚੱਲੀ ਜਾਣੇ ਕੰਮ ਚੱਲੀ ਜਾਣਾ ਹੁਣ ਕਿਆ ਫਿਰ ਦਵਾਈ ਫਿਰ ਰੱਖਣੀ ਪੈਣੀ ਇੱਕ ਵਾਰ ਦਵਾਈ ਰੱਖੀ ਜਾਓ ਆਹੀ ਪਾਣੀ ਪਾਈ ਜਾਓ ਹਵਾ ਲਗਾਉਣੀ ਤੇ ਇੱਕ ਭਰ ਕੇ ਮੀਂਹ ਪੈ ਜਾਵੇ ਸਭ ਹਿੱਲਾ ਹੋ ਜਾਣੇ ਚੂਹੀ ਦੇ ਵੀ ਸੁੰਡੀ ਦੇ ਵੀ ਸਾਰੇ ਪਹਿਲਾਂ ਤੇਲਾ ਮਰ ਗਿਆ ਤਾਂ ਵਿੱਚ ਨੂੰ ਇੱਕ ਵਾਰ ਜਾਂ ਮੀਂਹ ਪਿਆ ਹਨਾ ਫੇਰ ਪਤਾ ਨਹੀਂ ਪਾਣੀ ਚੱਲਵਾਂ ਮੀਂਹ ਪੈ ਜਾਵੇ ਫਿਰ ਠੀਕ ਆ ਇੰਨਾ ਜਿੱਦਣ ਪੈਣਾ ਫਿਰ ਜ਼ਿਆਦਾ ਹੀ ਪੈ ਜਾਣਾ ਤਿਆਰ ਬਾਹਰ ਆਉਣ ਨੂੰ ਚਲੋ ਫਿਰ ਵੀ ਆਪਣੇ ਨਾਲ ਛੇਤੀ ਆ ਜਾਣੀ ਗਰਮੀ ਬਹੁਤ ਬਹੁਤ ਬੁਰਾ ਹਾਲ ਆ ਯਾਰ ਜਿਹੜੇ ਨਾਲ ਗਰਮੀ ਮੀਂਹ ਪੈਣਾ ਚਾਹੀਦਾ ਪੈਂਦਾ ਹੈ ਨੀ ਬੱਦਲ ਰੋਜ਼ ਘੋਰਦਾ ਗਟਰ ਗਟਰ ਜੀ ਕਰਦਾ ਕਿਣੀਆਂ ਰੋਜ਼ ਪੈ ਜਾਂਦੇ ਆ ਪਤਾ ਨੀ ਪਟਾ ਪੁਟਾ ਹੀ ਨੀ ਚੜਦਾ ਰੱਬ ਦਾ ਲਾਈਨ ਜੀ ਸੈੱਟ ਕਰਕੇ ਫੇਰ ਟਿਕ ਜਾਂਦਾ ਮਤਲਬ ਰੱਬ ਦਾ ਪਾਣੀ ਡੂੰਘਾ ਹੋ ਗਿਆ ਰੱਬ ਦਾ ਪਾਣੀ ਸਮਾਰਥੀਲ ਪਾਊਗਾ ਉਹ ਵੀ ਉਹੀ ਚੱਕਰ ਹੈ ਜਿੱਦਣ ਪਟਾ ਚੜ ਗਿਆ ਫਿਰ ਉਤਰਨਾ ਕੋਈ ਨੀ ਫਿਰ ਸਾਰਾ ਕੁਛ ਲੁਕਾਊਗਾ ਸਾਡਾ ਜੀਰੀ ਚੂਰੀ ਪਿੱਛੇ ਚੂਹੇ ਨਾਲ ਗੱਲ ਕਰਦੇ ਬੈਠ ਕੇ ਲੈ ਦੇ ਕੇ ਨਵੇੜ ਲਵੇ ਜੇ ਨਾ ਜੀਰੀ ਵੱਢੇ ਸਾਡੇ ਚੂਹਾ ਸਾਰਿਆਂ ਦੇ ਅਤੇ ਖਾਲਦਾ ਤਾਂ ਨਿਬੜ ਗਿਆ ਜੀ ਅੱਧਾ ਕੁ ਘੰਟਾ ਲੱਗਿਆ ਸਾਫ਼ ਕਰਨ ਨੂੰ ਬਾਕੀ ਹੁਣ ਚਲਾਊਂਗਾ ਜੀ ਇੰਜਣ ਦੇਖਦਾ ਜੇ ਮੀਂਹ ਪੈ ਗਿਆ ਇੱਕ ਅੱਧੇ ਦਿਨ 'ਚ ਫਿਰ ਤਾਂ ਚਲਾ ਨਹੀਂ ਲੋੜ ਨਹੀਂ ਪੈਣੀ ਜੀ ਜੇ ਨਾ ਪਿਆ ਪੈਣਾ ਤਾਂ ਹੈ ਨਹੀਂ ਜੀ ਮੀਂਹ ਚਲਾਉਣਾ ਹੀ ਪੈਣਾ ਕੱਲ੍ਹ ਕੁੱਲੂ ਦੇਖਦਾ ਜੀ ਫਿੱਟ ਕਰਦਾ ਇੰਜਣ ਅਤੇ ਠੀਕ ਆ ਚਲੋ ਜੀ ਵੀਰ ਜੀ ਆਪਣੀ ਵੀਡੀਓ ਇੰਨੀ ਕੀਤੀ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਆਹ ਮਿਸਤਰੀ ਆ ਭਾਈ ਦੇਖ ਲਓ ਮੀਂਹ ਆ ਗਿਆ ਪੂਰੇ ਜੋਰਾਂ ਪਾ ਪਾਣੀ ਪਾਣੀ ਹੋ ਗਈ ਪਾਣੀ ਹੋ ਗਈ ਤੇ ਸਾਡੇ ਨਾਲ ਹੈ ਜਸ ਤਵਿੰਦਰ ਸਿੰਘ ਜੀ ਤੇ ਗੁਰਪ੍ਰੀਤ ਸਿੰਘ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।